ਅੱਛਾ, ਮੇਰੀਆਂ ਭੈਣਾਂ ਤੇ ਵੀਰੋ ਤੇ ਬੱਚਿਓ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਛਾ ਭਾਈ, ਇੱਕ ਤੁਹਾਨੂੰ ਠੰਡ ਵਾਸਤੇ, ਖੰਘ ਵਾਸਤੇ ਦਵਾਈ ਦੱਸਦੇ ਹਾਂ। ਅੱਛਾ ਭਾਈ, ਖੰਘ ਤੇ ਠੰਡ ਵਾਸਤੇ ਦਵਾਈ, ਇੱਕ ਤਾਂ ਭਾਈ 2 ਤੋਲੇ ਹੋਵੇ ਸੁੰਢ, 2 ਤੋਲੇ ਮਲੱਠੀ, 2 ਤੋਲੇ ਛੋਟੀਆਂ ਇਲਾਇਚੀਆਂ, ਉਹਦੇ 'ਚ ਕਾਲਾ ਲੂਣ ਤੇ ਮਿਸ਼ਰੀ ਪਾਉਣੀ ਹੈ ਮੁਤਾਬਕ ਜਿੰਨੀ ਚਾਹੀਦੀ ਹੈ। ਇਹ ਭਾਈ 5 ਚੀਜ਼ਾਂ ਤੁਸੀਂ ਰਗੜ ਕੇ ਪਹਿਲਾਂ ਤੁਸੀਂ ਮਾਮਜੇਸਤੇ 'ਚ ਕੁੱਟ ਲਿਓ। ਜਿਹੜੀ ਸੁੰਢ ਹੈ ਉਹ ਕੁੱਟੀ ਨਹੀਂ ਜਾਂਦੀ ਹੁੰਦੀ, ਮਲੱਠੀ ਸੁੰਢ ਮਾਮਜੇਸਤੇ 'ਚ ਕੁੱਟ ਕੇ ਫਿਰ ਤੁਸੀਂ ਮਿਕਸੀ 'ਚ ਪੀ ਲਈ। ਉਹਨੂੰ ਮਿਕਸੀ 'ਚ ਪੀ ਕੇ ਛਾਣ ਕੇ ਸਮਾਰ ਕੇ ਉਹ ਭਾਈ ਤੁਸੀਂ ਬੱਚੇ ਤੋਂ ਲਾ ਕੇ ਸਿਆਣੇ ਤੱਕ ਲੈ ਸਕਦੇ ਹੋ। ਠੰਡ ਤੋਂ, ਖੰਘ ਤੋਂ, ਜ਼ੁਕਾਮ ਤੋਂ, ਇਹ ਸਾਰੀਆਂ ਚੀਜ਼ਾਂ ਤੋਂ ਵਧੀਆ ਚੀਜ਼ ਹੈ।